हेलो सत श्री अकाल दोस्तों, मेरा नाम है गगनदीप सिंह। मुझे थोड़ा सारा का स्वागत है श्री गुरु रामदास कोचिंग सेंटर वालों। दोस्तों इस तो पहला मैं प्रेजिडेंट दिया जो न्यू प्रेजिडेंट अपॉइंटमेंट हुई है उस दिया वीडियोस यूट्यूब ते अपलोड कर दितियां हन। जेकर नहीं देखियां तां देख लियो, क्योंकि ये मैं तां कह रहा हां जिन्हां दा नंबर टाइपिंग लिस्ट दे विच नहीं आया सी ए उन्हां दे लई है, जां जिन्हां दा पीपी प्लस बी क्लर्क दा जो टाइपिंग टेस्ट होना सी उसका एक पेपर होया सी, उस पेपर नूं ओह क्वालीफाई नहीं कर सकदे सन, तां उन्हां दा टारगेट अगला पेपर होना चाहिदा है, क्योंकि पीपी प्लस बी क्लर्क दियां न्यू वैकेंसीज आउट होईयां हन। अपनिया वैकेंसियां उदो निकलदियां सन जदों इलेक्शनां दे दिन आउंदे सन। तां दोस्तों जदों यह सरकार बनी तां आउण सार ही पोस्टां कढ दित्तियां, मीन्स की है साडी तैयारी व्यर्थ नहीं गई अते जो साडे छवी अंदर बनी हुई सी कि साडा पेपर 5 साल दे जमा अखीर ते होवेगा, तां उह हुण अपने माइंड विचों उह गल कढ दिवो ते अपने एग्जाम दे नाल तुसीं रिलेट रखना है। मतलब की है अपनी प्रेपरेशन नूं जारी रखना है। अते हां दोस्तों हुण हरेक पेपर दे विच टाइपिंग नूं कंपलसरी कर दिता गया है, जिस तरह के पीटी प्लस बी क्लर्क दियां पहला पोस्टां निकलदियां सन उस विच, अते जो पीटी प्लस बी क्लर्क दियां पोस्टां हुण निकलदियां हन दोनां विच डिफरेंस की है इसकी वीडियो मैं ऑलरेडी अपलोड की हुई है, तो उसनों देख लेना। आज मैं उससे डिस्कशन नहीं करूंगा, तो मैं बस तुम्हें यही कहना हाँ कि अपनी टाइपिंग स्पीड इंक्रीज कर लो, क्योंकि जेकर हुणे तुसीं अपनी टाइपिंग करनी स्टार्ट कर दोगे तो डे बाय डे टाइपिंग स्पीड इंक्रीज होगी अते तुसीं बुलंदियां नूं छू जाओगे। तो दोस्तों कोई भी काम कर लई सानूं मेहनत तो करनी पैंदी है, ते मेहनत तुहानूं करनी पवेगी, क्योंकि जेकर देखा जावे तां इस बार भी मैरिट बहुत ज्यादा हाई गई सी पीटी प्लस बी क्लर्क दी। तां अज जो मैं डिस्कशन करनी है ये करनी है, क्योंकि टाइपिंग दी स्पीड सारिआं ने बना ली सी अते उन्हां सारिआं विच कुछ अजिहे भी सन जिन्हां दी टाइपिंग ऑलरेडी पहला ही बहुत ज्यादा सी अते ओ भी प्रैक्टिस कर रहे सन, बट दोस्तों उन्हां दा नंबर हजे तक नहीं आया, तां ओ वेट कर रहे हन सेकंड लिस्ट दी। तां उस बारे भी गल करेंगे कि सेकंड लिस्ट आवेगी जां नहीं, तां उस तों पहला आपां ओ गल करांगे, क्योंकि टाइपिंग टेस्ट ओवर हो गए हन जो गवर्नमेंट द्वारा ले ਇਹ ਸਨ। ਤਾਂ ਹੁਣ ਗੱਲ ਆ ਗਈ ਸੈਕਿੰਡ ਲਿਸਟ ਦੀ, ਤਾਂ ਉਸ ਦੀ ਗੱਲ ਵੀ ਕਰਾਂਗੇ। ਤਾਂ ਆਪਾਂ ਉਸ ਤੋਂ ਪਹਿਲਾਂ ਇਹ ਦੇਖਦੇ ਹਾਂ ਕਿ ਕੱਟ ਆਫ ਕਿੰਨੀ ਜਾ ਸਕਦੀ ਹੈ, ਕਿਉਂਕਿ ਬਹੁਤ ਹੀ ਜ਼ਿਆਦਾ ਕੈਂਡੀਡੇਟਸ ਹਨ ਜਿਨ੍ਹਾਂ ਦੇ ਦਿਮਾਗ ਵਿੱਚ ਇਹ ਚੱਲ ਰਿਹਾ ਹੈ ਕਿ ਕੱਟ ਆਫ ਕਿੰਨੀ ਜਾਵੇਗੀ ਜੋ ਟਾਈਪਿੰਗ ਟੈਸਟ ਦੇ ਚੁੱਕੇ ਹਨ, ਅਤੇ ਜਿਨ੍ਹਾਂ ਨੂੰ ਇਹ ਲੱਗ ਰਿਹਾ ਹੈ ਕਿ ਸਾਡਾ ਟਾਈਪਿੰਗ ਟੈਸਟ ਕਲੀਅਰ ਹੋ ਗਿਆ ਹੈ, ਉਹਨਾਂ ਨੂੰ ਤਾਂ ਲੱਗ ਰਿਹਾ ਹੈ ਕਿਉਂਕਿ ਉਹਨਾਂ ਨੂੰ ਪਤਾ ਹੈ ਸਾਡੇ ਕੀ ਹੈ। ਇੱਕ ਪਾਸੇ ਸਾਨੂੰ ਪਤਾ ਲੱਗ ਗਿਆ ਸੀ ਕਿ ਸਾਡੀ ਸਪੀਡ ਕਿੰਨੀ ਨਿਕਲੀ ਹੈ, ਤਾਂ ਰਿਜ਼ਲਟ ਤਾਂ ਸਾਡੇ ਸਾਹਮਣੇ ਹੀ ਆ ਗਿਆ ਸੀ, ਤਾਂ ਉਹ ਇਹ ਹੁਣ ਸੋਚ ਸੋਚ ਕੇ ਪਰੇਸ਼ਾਨ ਹੋ ਰਹੇ ਹਨ ਕਿ ਸਾਡਾ ਨੰਬਰ ਆਵੇਗਾ ਜਾਂ ਨਹੀਂ। ਆਪਾਂ ਉਸ ਤੇ ਵੀ ਡਿਸਕਸ਼ਨ ਕਰਾਂਗੇ, ਸੈਕਿੰਡ ਲਿਸਟ ਆਉਣੀ ਹੈ ਕਿ ਨਹੀਂ ਆਪਾਂ ਉਸ ਤੇ ਵੀ ਡਿਸਕਸ਼ਨ ਕਰਾਂਗੇ। ਅਤੇ ਇੱਥੇ ਲਿਖਿਆ ਹੈ ਪਹਿਲਾ ਨੰਬਰ ਮੇਲ, ਤਾਂ ਮੇਲ ਦੀ ਗੱਲ ਕਰਾਂਗੇ। ਸੈਕਿੰਡ ਲਿਖਿਆ ਹੈ ਪ੍ਰੈਜੈਂਟ ਕੁਆਲੀਫਾਈ ਐਬਸੈਂਟ ਕੱਟ ਆਫ
आप वन बाय वन सारे बारे देखेंगे कि यह की चीजा हैं, तो इन्होंने बारे सानू पता भी होना चाहिए है। तो जो दिमाग के गल चल रही है तुम फ्रैश हो जाओगे। तो मैं एक रिक्वेस्ट ये भी करता हाँ कि तुसी ए ना कहना कि साडा नंबर आ गया ते असी अगले पेपर की तैयारी नहीं करनी। तां दोस्तो ए गलती बिल्कुल भी ना करना, क्योंकि कंपटीशन बहुत ही ज्यादा होया पिया है। जो साडियां पुरानियां सरकारां सन उन्होंने कंपटीशन बहुत ज्यादा कर दिता है। तां कंपटीशन की गल हो रही है, तां टाइपिंग दे विच भी कंपटीशन सी, क्योंकि उस तो पहला कंपटीशन सी एग्जाम क्रैक करन दा, ते एग्जाम दे विच बहुत ही ज्यादा मैरिट गई है। ते मैरिट की गल करिए तां सानू पता लगे कि मैरिट उन्होंने उपर उपर की चेक करी ते उन्हां दा टाइपिंग टेस्ट हो गया ते बाकी सारे रह गए। ਤਾਂ ਮੈਂ ਤੁਹਾਨੂੰ ਕਿਹਾ ਸੀ ਇੱਕ ਵੀਡੀਓ ਦੇ ਵਿੱਚ ਕਿ 48 ਪਲੱਸ ਵਾਲਾ ਕੀ ਹੈ ਟਾਈਪਿੰਗ ਲਈ ਬੁਲਾਇਆ ਜਾਵੇਗਾ। ਤਾਂ ਦੋਸਤੋ ਵਾਰੀ ਉਹਨਾਂ ਦੀ ਵੀ ਆਵੇਗੀ, 48 ਪਲੱਸ ਵਾਲੇ ਦੀ ਵੀ ਆਵੇਗੀ, ਕਿਉਂਕਿ ਕੈਟਾਗਰੀ ਵਾਈਜ਼ ਸਾਨੂੰ ਕੀ ਹੈ ਡਿਵਾਈਡ ਕੀਤਾ ਗਿਆ ਹੈ। ਤਾਂ ਵਾਰੀ ਕਈਆਂ ਦੀ ਆ ਵੀ ਗਈ ਹੈ ਤੇ ਆਵੇਗੀ ਵੀ, ਕਿਸ ਤਰ੍ਹਾਂ ਆਵੇਗੀ ਤਾਂ ਤੁਹਾਨੂੰ ਪਤਾ ਲੱਗੇਗਾ। ਤਾਂ ਸਭ ਤੋਂ ਪਹਿਲਾਂ ਦੋਸਤੋ ਆਪਾਂ ਗੱਲ ਕਰਦੇ ਹਾਂ ਮੇਲ ਦੀ। What is mail? ਆਪਾਂ ਕੰਪਿਊਟਰ ਦਾ ਕੁਸ਼ਚਨ ਨਹੀਂ ਕਰ ਰਹੇ, ਤਾਂ ਮੇਲ ਕੀ ਹੈ ਟਾਈਪਿੰਗ ਦੇ ਵਿੱਚ ਮੇਲ? ਤਾਂ ਦੋਸਤੋ ਜਦੋਂ ਤੁਸੀਂ ਟਾਈਪਿੰਗ ਟੈਸਟ ਕੰਪਲੀਟ ਕਰ ਲਿਆ, ਸਭ ਤੋਂ ਪਹਿਲਾਂ ਤਾਂ ਪਹਿਲਾਂ ਇੰਗਲਿਸ਼ ਦੀ ਹੁੰਦੀ ਸੀ ਫਿਰ ਪੰਜਾਬੀ ਦੀ ਹੁੰਦੀ ਸੀ, ਬਟ ਐਤਕੀ ਕੀ ਹੈ ਉਲਟ ਹੋਇਆ ਹੈ, ਪਹਿਲਾਂ ਪੰਜਾਬੀ ਦੀ ਹੋਈ ਹੈ ਫਿਰ ਇੰਗਲਿਸ਼ ਦੀ ਹੋਈ ਹੈ। ਸਭ ਤੋਂ ਪਹਿਲਾਂ ਤਾਂ ਡਿਫਰੈਂਸ ਇਹ ਆ ਗਿਆ। ਦੂਜਾ ਕੀ ਹੈ, ਸਾਡੇ ਦਿਮਾਗ ਵਿੱਚ ਪਹਿਲਾਂ ਹੀ ਪਤਾ ਸੀ ਕਿ ਜ਼ਿਆਦਾ ਡਿਫਰੈਂਸ ਨਹੀਂ ਹੋਵੇਗਾ, ਪੈਟਰਨ ਸੇਮ ਹੀ ਰਹੇਗਾ। ਤੇ ਸ਼ਿਫਟ ਦੀ ਗੱਲ ਕਰੀਏ ਤਾਂ ਸ਼ਿਫਟ ਦੇ ਵਿੱਚ ਥੋੜਾ ਜਿਹਾ ਦਿਮਾਗ ਦੇ ਵਿੱਚ ਇੰਨਾ ਕੁ ਵੀ ਆ ਗਿਆ ਸੀ ਸਾਡੇ ਕਿ ਨੈਕਸਟ ਜੋ ਸ਼ਿਫਟ ਆਈ ਹੈ ਉਸ ਵਿੱਚ ਜੋ ਹੈ ਸਾਡਾ ਜੋ ਟਾਈਪਿੰਗ ਟੈਸਟ ਹੈ ਕੀ ਵੀ ਹੋ ਸਕਦਾ ਹੈ, ਪਹਿਲਾਂ ਟਫ ਆ ਗਿਆ ਤਾਂ ਈਜ਼ੀ ਆ ਸਕਦਾ ਹੈ। ਤਾਂ ਦੋਸਤੋ ਈਜ਼ੀ ਤੇ ਟਫ ਵਾਲੀ ਕੋਈ ਵੀ ਚੀਜ਼ ਨਹੀਂ ਹੁੰਦੀ, ਜੇਕਰ ਤੁਹਾਡੀ ਸਪੀਡ ਬਣੀ ਹੋਈ ਹੈ ਤਾਂ ਮੀਨਸ ਕੀ ਹੈ ਬਣੀ ਹੋਈ ਹੈ, ਭਾਵੇਂ ਉਹ ਟਫ ਹੋਵੇ ਭਾਵੇਂ ਉਹ ਈਜ਼ੀ ਹੋਵੇ। ਤਾਂ ਇਹੋ ਜਿਹੀ ਚੀਜ਼ਾਂ ਵਿੱਚ ਤਾਂ ਅਸੀਂ ਬਿਲਕੁਲ ਵੀ ਨਹੀਂ ਪੈਣਾ। ਤਾਂ ਮੇਲ ਕੀ ਹੈ, ਮੇਲ ਦੇ ਵਿੱਚ ਤੁਹਾਨੂੰ ਜੋ ਟਾਈਪਿੰਗ ਟੈਸਟ ਦੇ ਕੇ ਆਏ ਹਨ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਜਦੋਂ ਟਾਈਪਿੰਗ ਟੈਸਟ ਓਵਰ ਹੋ ਗਿਆ, ਪਹਿਲਾਂ ਤਾਂ ਨਾਲ ਦੇ ਨਾਲ ਦੱਸ ਦਿੱਤਾ ਜਾਂਦਾ ਸੀ ਕਿ ਤੁਹਾਡਾ ਕੁਆਲੀਫਾਈ ਹੋ ਗਿਆ ਹੈ ਜਾਂ ਡਿਸਕੁਆਲੀਫਾਈ। ਤਾਂ ਇੱਥੇ ਕੀ ਕਿਹਾ ਗਿਆ ਕਿ ਤੁਹਾਨੂੰ ਇੱਕ ਮੇਲ ਆਵੇਗੀ, ਮੇਲ ਦੇ ਵਿੱਚ ਤੁਹਾਨੂੰ ਤੁਹਾਡਾ ਰਿਜ਼ਲਟ ਪਤਾ ਲੱਗ ਜਾਵੇਗਾ। ਤਾਂ ਉਹਨਾਂ ਨੇ ਇਹ ਚੀਜ਼ ਗੱਲ ਕਹਿ ਦਿੱਤੀ। ਤਾਂ ਇਹ ਸੀ ਮੇਲ। ਤਾਂ ਮੇਲ ਦੀ ਗੱਲ ਕਰਕੇ ਤਾਂ ਮੇਲ ਇਹ ਉਹਨਾਂ ਨੇ ਇੰਨੀ ਗੱਲ ਕਹੀ ਹੈ, ਕਿਉਂਕਿ ਅੱਜ ਕੱਲ੍ਹ ਸਾਡਾ ਇਲੈਕਟ੍ਰੋਨਿਕ ਜ਼ਮਾਨਾ ਹੈ, ਮਸ਼ੀਨੀ ਯੁੱਗ ਹੈ। ਤਾਂ ਉਹਨਾਂ ਨੇ ਰਿਜ਼ਲਟ ਦੱਸਣ ਦੀ ਬਜਾਏ ਇਹ ਕਹਿ ਦਿੱਤਾ ਕਿ ਮੇਲ ਕਰ ਦਿੱਤੀ ਜਾਵੇ। ਦੂਸਰੀ ਗੱਲ ਦੇਖੀਏ ਤਾਂ ਪ੍ਰੈਜੈਂਟ। ਤਾਂ ਦੋਸਤੋ ਪ੍ਰੈਜੈਂਟ ਦੀ ਗੱਲ ਕਰੀਏ ਤਾਂ ਟਾਈਪਿੰਗ ਟੈਸਟ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਪਹਿਲਾਂ ਸਾਡੀਆਂ ਪੋਸਟਾਂ ਨਿਕਲੀਆਂ ਹੋਈਆਂ ਸਨ, ਜਿਸ ਤਰ੍ਹਾਂ ਐਕਸਾਈਜ਼ ਦੀਆਂ ਨਿਕਲੀਆਂ ਹੋਈਆਂ ਸਨ, ਜੋ ਸੀ ਪਟਵਾਰੀ ਦੀਆਂ ਨਿਕਲੀਆਂ ਹੋਈਆਂ ਸਨ, ਪੰਜਾਬ ਪੁਲਿਸ ਦੀਆਂ ਜੋ ਪੰਜਾਬ ਪੁਲਿਸ ਸੀ ਉਸ ਦੀਆਂ ਨਿਕਲੀਆਂ ਹੋਈਆਂ ਸਨ, ਜੇਲ ਵਾਰਡ ਦੀਆਂ ਨਿਕਲੀਆਂ ਹੋਈਆਂ ਸਨ, ਤੇ ਸਭ ਤੋਂ ਵੱਧ ਤਾਂ ETT ਦੇ ਵਿੱਚ 635 ਤਾਂ ਰੱਖ ਲਏ ਗਏ ਸੀ। ਮਤਲਬ ਕੀ ਹੈ, 6635 ਬੱਚਿਆਂ ਦੇ ਵਿੱਚੋਂ ਆਪਾਂ ਐਪਰੋਕਸੀਮੇਟ ਦੇਖੀਏ, ਲਗਭਗ ਦੇਖੀਏ ਤਾਂ 4505,000 ਬੱਚੇ ਨੇ ਇਹ ਪੇਪਰ ਦਿੱਤਾ ਹੋਵੇਗਾ। ਬਟ ਕੀ ਹੈ, ਟੀਚਰ ਦੀ ਜੋਬ ਸਭ ਤੋਂ ਬੈਸਟ ਹੁੰਦੀ ਹੈ, ਤਾਂ ਉਹ ਇਸ ਨੂੰ ਛੱਡ ਕੇ ਚਲੇ ਗਏ ਹੋਣਗੇ, ਤਾਂ ਬੈਨੀਫਿਟ ਇੱਥੋਂ ਵੀ ਮਿਲ ਗਿਆ। ਤਾਂ ਇਸ ਕਰਕੇ ਪੇਪਰ ਦੇ ਵਿੱਚ ਕਹਿ ਰਹੇ ਸਨ ਕਿ ਬਹੁਤ ਹੀ ਘੱਟ ਬੱਚੇ ਪ੍ਰਾਈਵੇਟ ਹੋਏ ਹਨ ਟਾਈਪਿੰਗ ਟੈਸਟ ਦੇ ਵਿੱਚ। ਤਾਂ ਉਸ ਤੋਂ ਪਹਿਲਾਂ ਦੀ ਗੱਲ ਜੇਕਰ ਦੇਖੀਏ ਤਾਂ ਉਹਨਾਂ ਨੇ ਤਾਂ ਓਨਲੀ 5,555, ਆਪਾਂ ਲਗਭਗ 5,555 ਜਾਣੇ ਸੱਦੇ, ਮਤਲਬ ਕੀ ਹੈ
ਜੇਕਰ 3000 ਪਲੱਸ ਰੱਖਣੇ ਹਨ ਤਾਂ 5507 ਲਈ ਤਾਂ ਉਹਨਾਂ ਦੇ ਵਿੱਚੋਂ ਰੱਖੇ ਜਾਣਗੇ ਤਾਂ ਆਪਾਂ ਦੂਜੀ ਲਿਸਟ ਦੀ ਵੇਟ ਕਰ ਰਹੇ ਹਾਂ ਬਟ ਇੱਥੇ ਕੀ ਹੋਇਆ ਜੋ ਪ੍ਰੈਜੈਂਟ ਸੀ ਬਹੁਤ ਹੀ ਘੱਟ ਸੀ ਪ੍ਰੈਜੈਂਟ ਬਹੁਤ ਘੱਟ ਸੀ ਇਹਨਾਂ ਕਰਕੇ ਇਹਨਾਂ ਕਰਕੇ ਕਿਉਂਕਿ ਇੱਕ ਬੱਚੇ ਨੂੰ ਇੱਕ ਕੈਂਡੀਡੇਟ ਨੂੰ 5-5 ਜੌਬ ਮਿਲਦੀਆਂ ਹੋਣਗੀਆਂ ਤਾਂ ਉਸ ਲਈ ਇਹ ਹੋਇਆ ਕਿ ਮੇਰੀ ਟਾਈਪਿੰਗ ਨਹੀਂ ਹੈ ਤਾਂ ਮੈਂ ਦੂਜੀ ਜੌਬ ਲੈ ਲੈਂਦਾ ਹਾਂ ਪਹਿਲੀ ਗੱਲ ਤਾਂ ਇਹ ਹੋ ਗਈ ਪ੍ਰੈਜੈਂਟ ਤਾਂ ਘੱਟ ਸੀ ਪ੍ਰੈਜੈਂਟੇਸ਼ਨ ਤਾਂ ਪ੍ਰੈਜੈਂਟ ਤਾਂ ਘੱਟ ਸੀ ਦੂਜਾ ਤਾਂ ਘੱਟ ਸੀ ਕਈਆਂ ਦੇ ਨੰਬਰ ਤਾਂ ਵੱਧ ਆ ਗਏ ਹੋਣਗੇ ਬਟ ਟਾਈਪਿੰਗ ਨਹੀਂ ਆਉਂਦੀ ਹੋਵੇਗੀ ਤਾਂ ਨਹੀਂ ਆਏ ਹੋਣਗੇ ਤਾਂ ਪ੍ਰੈਜੈਂਟ ਤਾਂ ਵੀ ਘੱਟ ਸੀ ਗੈਰ ਹਾਇਰ ਰਹੇ ਹਨ ਤਾਂ ਇਹ ਇਹਨਾਂ ਦੇ ਰੀਜਨ ਰਹੇ ਹੋਣਗੇ ਤੇ 100% ਰਹੇ ਹੋਣਗੇ ਹੁਣ ਪ੍ਰੈਜੈਂਟ ਦੀ ਦੇਖੋ ਦੋਸਤੋ ਪ੍ਰੈਜੈਂਟ ਕਿੰਨੇ ਸਨ ਤਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਜੇਕਰ ਆਪਾਂ ਕੁੱਲ ਦੇਖੀਏ ਅਪਰੋਕਸੀਮੇਟ ਦੇਖ ਰਹੇ ਹਾਂ ਐਕਸਪੈਕਟ ਕੀਤਾ ਜਾ ਰਿਹਾ ਹੈ ਕੋਈ ਮੈਂ ਬੋਰਡ ਤਾਂ ਨਹੀਂ ਹਾਂ ਵੀ ਬੋਰਡ ਦੇ ਵਿੱਚ ਬੈਠਾ ਹਾਂ ਤੇ ਤੁਹਾਨੂੰ ਮੈਂ ਦੱਸ ਰਿਹਾ ਹਾਂ 40-45% ਬੱਚੇ ਪ੍ਰੈਜੈਂਟ ਸਨ 40-45% ਬੱਚੇ ਕਿਉਂਕਿ ਸਾਨੂੰ ਡਾਟਾ ਮਿਲਿਆ ਹੈ ਜੋ ਟਾਈਪਿੰਗ ਟੈਸਟ ਦੇ ਕੇ ਆਏ ਹਨ ਉਹਨਾਂ ਤੋਂ ਪਤਾ ਲੱਗਿਆ ਹੈ ਪ੍ਰਾਈਵੇਟ ਦੀ ਗੱਲ ਦੇਖ ਲਓ ਇੱਕ ਲੈਬ ਦੇ ਵਿੱਚ ਕਈ ਲੈਬਾਂ ਦੇ ਵਿੱਚ ਤਾਂ ਜੇਕਰ 50 ਬੱਚੇ ਵੀ ਸਨ ਤਾਂ ਇੱਕ ਬੱਚਾ ਹੀ ਪ੍ਰੈਜੈਂਟ ਹੋਇਆ ਹੈ ਕਿਸੇ ਲੈਬ ਦੇ ਵਿੱਚ 7 ਬੱਚੇ ਪ੍ਰੈਜੈਂਟ ਹੋਏ ਹਨ ਬਾਕੀ ਸਾਰੇ ਐਬਸੈਂਟ ਸਨ ਤਾਂ ਅਸੀਂ ਦੇਖਿਆ ਅਪਰੋਕਸੀਮੇਟ 40-45% ਹੀ ਪ੍ਰੈਜੈਂਟ ਰਹੇ ਹਨ ਤੇ ਬਾਕੀ ਜੋ ਰਹਿ ਗਏ 55% ਮਤਲਬ ਕੀ ਹੈ 60-55% ਦੇਖ ਕੇ ਤਾਂ ਇਹ ਕੀ ਹੈ ਐਬਸੈਂਟ ਹੋ ਗਏ ਮਤਲਬ ਕੀ ਹੈ 60-55% ਬਚੇ ਤਾਂ ਇਹ ਕੀ ਹੋ ਗਿਆ ਐਬਸੈਂਟ ਹੋ ਗਏ ਪ੍ਰੈਜੈਂਟ ਤੇ ਐਬਸੈਂਟ ਜੇਕਰ ਪ੍ਰੈਜੈਂਟ ਸਨ ਤਾਂ 40-45% ਬੱਚੇ ਹੀ ਪ੍ਰੈਜੈਂਟ ਰਹੇ ਹੈ ਤੇ ਐਬਸੈਂਟ ਦੀ ਗੱਲ ਕਰੀਏ ਤਾਂ 60-55% ਬੱਚੇ ਕੀ ਹਨ ਐਬਸੈਂਟ ਰਹੇ ਹਨ ਕਿਉਂਕਿ 40-60-45-55 ਤਾਂ 100% ਸੱਦੇ ਸਨ ਬਟ ਕੀ ਹੈ ਉਹਨਾਂ ਦੇ ਵਿੱਚੋਂ ਕੀ ਇਹ ਪ੍ਰੈਜੈਂਟ ਤੇ ਇਹ 55% ਕੀ ਹੈ 60% ਕੀ ਆ ਐਬਸੈਂਟ ਹੋ ਗਏ ਤਾਂ ਹੁਣ ਗੱਲ ਕਰੀਏ ਕੁਆਲੀਫਾਈਡ ਦੀ ਤਾਂ ਦੋਸਤੋ ਕੁਆਲੀਫਾਈ ਇਹਨਾਂ ਦੇ ਵਿੱਚੋਂ ਜੋ 40-45 ਸਨ ਇਹਨਾਂ ਦੇ ਵਿੱਚੋਂ 40-45% ਬੱਚੇ ਹੀ ਕੀ ਹਨ 40-45 ਨੂੰ ਛੱਡ ਦੋ ਮੰਨ ਲਓ ਅਪਰੋਕਸੀਮੇਟ 70% ਬੱਚੇ ਕੀ ਹਨ ਪੇਪਰ ਨੂੰ ਪਾਸ ਕਰ ਰਹੇ ਹਨ ਟਾਈਪਿੰਗ ਟੈਸਟ ਦੇ ਟਾਈਪਿੰਗ ਕਈਆਂ ਦੀ ਕੀ ਹੈ 70% ਬੱਚਿਆਂ ਦੀ ਪਾਸ ਹੋਈ ਹੈ 30% ਬੱਚਿਆਂ ਦੀ ਨਹੀਂ ਹੋਈ ਤਾਂ ਬਹੁਤ ਜ਼ਿਆਦਾ ਇਫੈਕਟ ਪਵੇਗਾ ਇਸ ਦਾ ਤੇ ਸੈਕਿੰਡ ਲਿਸਟ ਤੇ ਪ੍ਰਭਾਵ ਪਵੇਗਾ ਸੈਕਿੰਡ ਲਿਸਟ ਵੀ ਆਵੇਗੀ ਥਰਡ ਲਿਸਟ ਵੀ ਆਵੇਗੀ ਤਾਂ ਆਪਾਂ ਇਹ ਥੋੜ੍ਹਾ ਕਹਿ ਸਕਦੇ ਹਾਂ ਵੀ ਸੈਕਿੰਡ ਲਿਸਟ ਆ ਗਈ ਤੇ ਉਸਦੇ ਵਿੱਚੋਂ ਵੀ ਬੱਚੇ ਸਾਰੇ ਹੀ ਟਾਈਪਿੰਗ ਕਲੀਅਰ ਕਰ ਜਾਣਗੇ ਤਾਂ ਨਹੀਂ ਦੋਸਤੋ ਜੇਕਰ ਟਾਈਪਿੰਗ ਉੱਤੇ ਹੋਰ ਤਰ੍ਹਾਂ ਦੀ ਆ ਗਈ ਤਾਂ ਉੱਥੇ ਵੀ ਮਾਰ ਖਾਣਗੇ ਤੇ ਟਾਈਪਿੰਗ ਚੋਂ ਡਿਸਕੁਆਲੀਫਾਈ ਹੋਣਗੇ ਤਾਂ ਥਰਡ ਲਿਸਟ ਵੀ ਆ ਸਕਦੀ ਹੈ ਤਾਂ ਤੁਸੀਂ ਆਪਣੀ ਤਿਆਰੀ ਨੂੰ ਕੰਟੀਨਿਊ ਰੱਖੋ ਜੇ ਅਸੀਂ ਕੁਆਲੀਫਾਈ ਪ੍ਰੈਜੈਂਟ ਤੇ ਮੇਨ ਦੀ ਗੱਲ ਕੀ ਹੈ ਹੋ ਗਈ ਹੈ ਇਸ ਤੋਂ ਅੱਗੇ ਆ ਗਿਆ ਕੱਟ ਆਫ ਜੋ ਕਿ ਕਹਿੰਦੇ ਆਪਾਂ ਕੱਟ ਆਫ ਤਾਂ ਦੇਖੀਏ ਤਾਂ 70 ਨੰਬਰ ਵਾਲਾ ਬੱਚਾ ਗਿਆ ਹੈ ਤਾਂ ਆਪਾਂ ਕਹਿੰਦੇ ਵੀ 70 ਨੰਬਰ ਵਾਲੇ ਸੱਦੇ ਸਨ ਤਾਂ ਕੱਟ ਆਫ ਜੋ ਜਾ ਸਕਦੀ ਹੈ 72 ਜਾ ਸਕਦੀ ਹੈ ਤਾਂ 72 ਤੇ ਜਾ ਕੇ ਖੜ ਜਾਣਗੀ ਵੱਧ ਤੋਂ ਵੱਧ ਘੱਟੋ ਘੱਟ ਪਤਾ ਨਹੀਂ ਕਿੰਨੇ ਹੋਣਗੇ ਜੇਕਰ ਉਹਨਾਂ ਨੇ ਸੈਕਿੰਡ ਲਿਸਟ ਵੀ ਬਣਾ ਲਈ ਤਾਂ ਉਸ ਵਿੱਚੋਂ ਵੀ ਕੀ ਹੈ ਜੇਕਰ ਉਹਨਾਂ ਨੇ 3000 ਪਲੱਸ ਆਪਣੇ ਕਰਨੇ ਹਨ ਕਿਉਂਕਿ ਪੋਸਟਾਂ ਹੋਰ ਇਨਕਰੀਜ਼ ਹੋ ਗਈਆਂ ਸਨ ਤਾਂ 3000 ਪਲੱਸ ਕਰਨੇ ਹਨ ਤਾਂ ਉਹਨਾਂ ਦੇ ਵਿੱਚੋਂ ਕੀ ਹੈ ਪਹਿਲਾਂ ਤਾਂ ਅਸੀਂ ਦੇਖ ਲਵਾਂਗੇ ਕਿ ਕਿਹਨਾਂ ਨੇ ਕੁਆਲੀਫਾਈ ਕੀਤਾ ਹੈ ਉਹਨਾਂ ਦੇ ਵਿੱਚੋਂ ਕਿੰਨੇ ਪਰਸੈਂਟ ਕੀ ਹੈ ਇਹ 70% ਅਸੀਂ ਇਹ ਤਾਂ ਕੱਢ ਲੈਂਦੇ ਹਾਂ ਜੇਕਰ 40% ਬੱਚੇ ਪ੍ਰੈਜੈਂਟ ਸਨ ਸੱਚ ਜੋਗਾ 28 ਜਾਣਿਆ ਨੇ 2800 ਜਾਣੇ ਨੇ
टोटल 5,000 है, मतलब की है 80-55%, 5,500 कहने हैं प्राइस। उन्हें भी चुकी है 28% बच्चे ने ही की कीता है, कुवाली भाई कीता है, मतलब की है कुवाली भाई कीता है टेस्ट रूम, तो 28% देख लो, 3% मान लो 1,100 तो हो गया, 20% 1540 बच्चे आ गए। तां दोस्तों 1540 बच्चे आ गए, कट ऑफ दा तुहानू दस दित्ती 70 तों लैके घट वालू लैके तां जिहड़ी मर्जी आ सकदी है, तां नाम आ सकदा है। सैकंड लिस्ट की गल करी तां सैकंड लिस्ट की है, जेकर की है 1540 है तां रखणे की हन 3,000 प्लस रखणे हन, तां जिन्ने रह गए तां सैकंड लिस्ट दी की है पॉसिबिलिटी ज्यादा हो जाएगी। हजे तक पॉसिबिलिटी की गल चल रही है, तां एक ही है एक्सपेक्ट किया जाता है, बाकी जो रिजल्ट आएगा ऑफिशियल साइट पे सानू पता लगेगा कि रियल विच किन्ने बच्चे क्वालीफाई कर गए हन, किन्ने जने डिसक्वालीफाई कीता है, तां सानू ते कट ऑफ किन्नी भी है उतो पता लगेगा। एक ही है तुहानू दसण लई वीडियो बनाई है, ते तुसीं की है नेक्स्ट एग्जाम दी भी तैयारी करनी है, करनी है तां करनी है, क्योंकि कदे भी एक जॉब नूं इह ना समझो कि मेरा पेपर पेपर क्लियर होया है ते मैनूं जॉब मिल गई, तां नहीं दोस्तों, जॉब इस तरह नहीं मिलदी हुंदी। हो सकदा है नेक्स्ट पेपर तुसीं दो उस विच लग जाओ ते बाद विच की है मगर जॉब विच भी तुहाडा नंबर आ जावे, तां उस नूं पेपर नूं दे के टाइपिंग टेस्ट दे के भुल जाओ, तां तुहाडा की है 100% उत्ते आवेगा। भुलण दा मतलब की है पॉजिटिविटी, भुलणा की है, भुलण दा मतलब है ये तां आपां सोच के कि उस नूं भुल नहीं सकदे, मेरा नंबर नहीं आवेगा, ये तां आपां कहांगे कि नंबर तां आवेगा टाइपिंग ते मेरा नाम आ गया, ते की है जो भी टाइपिंग सीख के आए हैं उन्हां दा नंबर तां 100% आवेगा, ये मैं तुहानूं कहिंदा हाँ। ते सैकंड लिस्ट की गल करिए तां सैकंड लिस्ट दी की है पॉसिबिलिटी है कि आवेगी। तां दोस्तों सारियां गल्लां बारे तुहानूं मैं दस दित्ता है, हुण अगे आ गया क्रॉस स्पीड। क्रॉस स्पीड दे विच क्रॉस स्पीड का मतलब है कि जिन्नी असीं करैक्टर टोटल साडी स्पीड जिन्नी बननी सी, मान लो वध गई सी साडी 35 तक चली गई सी, वर्ड पर मिनट पर की है विच कोई मिस्टेक हो गई, बैक स्पेस वध गई, पर ग्रॉस ते असीं तां चढ़ गए ते नेट ते की आ गए असीं थल्ले आ गए 30 वर्ड पर मिनट, बट ग्रॉस स्पीड की है सानूं P SSS की जो नोटिफिकेशन आई सी, ता नोटिफिकेशन दे विच देखो उत्थे लिखा गया सी ग्रॉस स्पीड उन्होंने कही है ना कि नेट स्पीड कही है, ता तुसी बिल्कुल भी नहीं घबराउणा कि मेरी नेट स्पीड इन्नी निकली है, कई कह रहे हैं नेट स्पीड नती निकली है ता मेरा पेपर डिसक्वालीफाई हो गया, ता नहीं दोस्तों, नेट स्पीड नूं क्यों देख रहे हो, जदों नोटिफिकेशन दे विच ही क्रॉस स्पीड दित्ता होया है तां क्रॉस स्पीड जिन्नी आई है 35 आई है तां तुहाडा की है क्वालीफाई है, तुसी ए ना को के डिसक्वालीफाई हो गए, तां क्रॉस स्पीड नूं ही लैके चलना है, आपां नेट स्पीड नहीं लेना। इत्थे की है क्रॉस दा मतलब की है टोटल नहीं निकल रही सी, पर बाद विच कुछ अड़चना पैण करके साडी स्पीड इन्नी रह गई, जे 30 तों भी घट गई है 29 ਤੇ ਵੀ ਆ ਗਈ ਹੈ ਤਾਂ ਮਤਲਬ ਕਿ ਇਹ ਗ੍ਰੋਸ ਤਾਂ ਵੱਧ ਹੋਵੇਗੀ, ਤੇ ਤੁਹਾਡਾ ਕੱਟ ਕੀ ਹੋਣਾ ਹੈ, ਗ੍ਰੋਸ ਹੀ ਕੱਟ ਹੋਣਾ ਹੈ। ਤਾਂ ਦੋਸਤੋ ਜੇਕਰ ਅੱਜ ਮੈਂ ਜੋ ਗੱਲਾਂ ਦੱਸੀਆਂ ਹਨ ਵਧੀਆ ਲੱਗੀਆਂ ਵੀਡੀਓ ਨੂੰ, ਸੌਰੀ, ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਨਾ, ਆਪਣੇ ਕਮੈਂਟ ਕਰਨਾ, ਕਮੈਂਟ ਬਾਕਸ ਦੇ ਵਿੱਚ ਬਹੁਤ ਹੀ ਜ਼ਿਆਦਾ ਕੁਐਰੀਜ਼ ਹਨ ਤੁਹਾਡੇ ਦਿਮਾਗ ਦੇ ਵਿੱਚ, मेरे भी काफी स्टूडेंट टाइपिंग देन गए सन, ता टाइपिंग देन गए सन ते उन्हां दे दिमाग विच इक्को गल बजदी सी कि टाइपिंग देन तो बाद ये नहीं सोचना कि मेरा नंबर आवेगा या नहीं, बस तुसी कहना है आवेगा,
ਅਤੇ ਨੈਕਸਟ ਪੇਪਰ ਦੀ ਪ੍ਰੈਪਰੇਸ਼ਨ ਕਰਨੀ ਹੈ। ਤਾਂ ਮੈਂ ਉਹਨਾਂ ਨੂੰ ਇਹ ਗੱਲ ਸਮਝਾਈ ਹੈ ਤੇ ਉਹ ਇਹ ਗੱਲ ਨੂੰ ਫੋਲੋ ਵੀ ਕਰ ਰਹੇ ਹਨ। ਤੇ ਦੋਸਤੋ ਤੁਹਾਡੇ ਅੱਗੇ ਇਹੀ ਰਿਕੁਐਸਟ ਹੈ ਕਿ ਤੁਸੀਂ ਵੀ ਇਸ ਗੱਲ ਨੂੰ ਫੋਲੋ ਕਰਨਾ ਹੈ ਤੇ ਅਗਲੇ ਪੇਪਰ ਦੀ ਤਿਆਰੀ ਕਰਨੀ ਹੈ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜੇਕਰ ਨਿਊ ਵਿਊਅਰ ਹੋ ਚੈਨਲ ਦੇ ਉੱਪਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਕਮਿਊਨਿਟੀ ਟੈਬ ਦੇ ਵਿੱਚ ਜਿੰਨੇ ਵੀ ਕੁਐਸਚਨ ਪੈ ਰਹੇ ਹਨ ਮੈਂ ਪਾ ਰਿਹਾ ਸਾਰੇ ਪ੍ਰੀਵੀਅਸ ਈਅਰ ਵਿੱਚ ਆਏ ਹੋਏ ਹਨ, ਤਾਂ ਉਹਨਾਂ ਦੇ ਆਨਸਰ ਤੁਸੀਂ ਦੇਣਾ ਜ਼ਰੂਰ। ਭਾਵੇਂ ਉਹ ਗਲਤ ਹੋਵੇ ਤੇ ਭਾਵੇਂ ਉਹ ਸਹੀ ਹੋਵੇ, ਤੁਹਾਡੀ ਕੀ ਹੈ ਪ੍ਰੈਕਟਿਸ ਹੋ ਰਹੀ ਹੈ। ਤਾਂ ਦੋਸਤੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਸਾਰਿਆਂ ਤੱਕ ਪਹੁੰਚ ਸਕੇ। ਜੋ ਟਾਈਪਿੰਗ ਟੈਸਟ ਦੇ ਕੇ ਵੀ ਘਬਰਾ ਰਹੇ ਹਨ ਤਾਂ ਘਬਰਾਉਣ ਵਾਲੀ ਗੱਲ ਇਸ ਬਿਲਕੁਲ ਨਹੀਂ ਹੈ। ਸੋ ਥੈਂਕਸ ਫੋਰ ਵਾਚਿੰਗ ਮਾਈ ਦਿਸ ਵੀਡੀਓ। ਸਤਿ ਸ਼੍ਰੀ ਅਕਾਲ।